वाहेगुरु जी का खालसा वाहेगुरु जी की फतेह। गुरु प्यारे एडवोकेट सिमरनजीत कौर गिल, इस नाम को हर कोई बाखूब जानता है। ये वो नौजवान एडवोकेट है जिसने लोक सेवा का बीड़ा चुकया है, बच्चों को यौन शोषण तो बचाने का बीड़ा चुकया है, हर गरीब गुरबे की मदद करने का बीड़ा चुकया है, जो नौजवानों वास्ते एक मिसाल है कि हक सच की असी आवाज़ कितना बुलंद करनी है। तो अजिहे हक सच के सच्चे सिपाहियों नाल कौम हमेशा मोटे नाल मोटा ला के खड़ी है। देखो आखिर कौन सी 11 साल का सुखप्रीत जिस दे नाल बद फैली करके उसनु जला के मौत दे घाट उतार दिता गया, ते हुण उसदे गरीब मां नूं धमकियां दित्तियां जा रही ने कि जिथे एक मारता उथे दूजा भी मार सकते हैं। कंधा टप के घरे वड़ के उसके परिवार के नाल कुटमार की जा रही है, ते पुलिस नूं शिकायत दित्ते जाण दे बावजूद भी कोई कार्रवाई नहीं हो रही इस घिनौने अते वड्डे गुनाह की, जिसने छोटे जिहे मासूम बच्चे दे नाल बदफैली की होवे, उस तो बाद उसका कत्ल किया होवे, अजिहे लोगों नूं तां सरेआम चौंक च खड़ा करके सज़ा अजिही देनी चाहीदी है कि किसे दे ज़हन च कदे ख्याल ही ना आवे किसे बच्चे नाल कदे कोई घिनौनी घटिया हरकत करन दा। पर साडी माड़ी किस्मत है कि किते ना किते पैसा ते अहुदेदारियां हमेशा कानून की कानून व्यवस्था से भारियां पै जांदियां ने, पर यह केस भी लड़न वास्ते हुण तैयार है एडवोकेट सिमरनजीत कौर गिल। पर मोगा दे लोकां नूं एक अपील है कि इस परिवार का जदों तक लॉकडाउन पूरी तरह नहीं खुलता ध्यान रखा जाए ता जो कोई अणसुखावी घटना ना वापरे। उस बंदे की जड़ा जड़ा अक्यूज है उसकी फैमिली में, तो उसकी मदर ने मुझे दसिया कि मेरी पुलिस नाल भी गल हुई है, तो उन्होंने लड़ाई झगड़ा होना वो ऑब्वियस की गल, एक माँ का पुत इस तरह मार दिता जाए तो माँ तो फ्रस्ट्रेट होगी, तो लड़ूगी, तो सारा कुछ ही करूँगी, तो फ्रस्ट्रेशन की चीज़ा होंगे ने। वो तो मैं पता ही सी, वो मदर ने मैंने दसिया कि उन्हें पुलिस को फोन भी किया कि उन्होंने घर तीन अणपछाते बंदे कंध टप के आ गए, सिमरनजीत कौर। जिवें तुहानू पता ही है कि नवंबर दे विच मैं बचपन बचाओ मुहिम नूं पंजाब दे विच वड्डे पद्धर ते स्टार्ट कीता सीगा, जिहदे अधीन पंजाब दे फिरोजपुर जिले फरीदकोट मोहाली इन्हां जिलों के सरकारी स्कूलों में जिन्ने भी मैं कवर कर पाई, मैं स्कूलों के जाके बच्चों हो रहे यौन शोषण के बारे जागरूक किया। मेरा उस इस मुहिम का चलो उदू बाद जो कुछ होया तुहानू पता है कि मैं नहीं चला पाई थोड़ी देर, तो उदू बाद लॉकडाउन हो गया, पर मेरे साथी ने जिन्होंने अलग अलग डिस्ट्रिक्ट ये काम अगे करते रहे, तो उन्होंने स्कूलों जाके बच्चों जागरूक किया। तो ये तुहानू बचपन बचाओ मुहिम का मकसद भी पता, बचपन बचाओ मुहिम का मकसद यही नारा भी है कि जन जन की यही आवाज़ बाल शोषण मुक्त पंजाब, जिदे अधीन साडा यही मकसद है कि जिहड़ा भी छोटे छोटे बच्चों के नाल चाहे वह मुंडा चाहे कुड़ी आ चाहे वह किसी भी जेंडर का बच्चा आ चाहे अदर जेंडर का बच्चा आ, उहदे नाल जो सैक्स अब्यूज हुंदा जो यौन शोषण हुंदा आ उहदे खिलाफ जो मुहिम यह आरंभ की सी, तो उसनों जो खत्म किया जा सके। मैं अगे भी दसदी हूँ कि सब तो ज़्यादा जिहड़ा ये यौन शोषण के शिकार ने बच्चे वो कदे अगे आके गल भी नहीं कर पाते, तो यह गल्लां दबियां रह जांदियां ने, बहुत रेयर होंदियां कि यह गल्लां अपने सामने आउंदियां ने, तो ज़्यादातर की हुंदा आ कि जे आपां पिंडां दी गल करिए ਤਾਂ ਆਪਣੇ ਪਿੰਡਾਂ ਮੁਹੱਲੇ ਸ਼ਹਿਰ ਦੇ ਵਿੱਚ ਕਿਤੇ ਵੀ ਆ ਪਰਿਵਾਰਕ ਮੈਂਬਰ ਰਿਸ਼ਤੇਦਾਰ ਅਤੇ ਆਪਣੇ ਜਾਣ ਪਛਾਣ ਦੇ ਹੀ ਲੋਕ ਹੁੰਦੇ ਨੇ ਜੋ ਬੱਚੇ ਨਾਲ ਇਹੋ ਜਿਹੀ ਬਦਫੈਲੀ ਕਰਦੇ ਨੇ, ਅਤੇ ਅਸੀਂ ਇਸ ਚੀਜ਼ ਲਈ ਬਚਨਬੱਧ ਹਾਂ। ਅਸੀਂ ਹਮੇਸ਼ਾ ਪਹਿਲਾਂ ਵੀ ਕਿਹਾ ਕਿ ਕਿਤੇ ਵੀ ਕਿਸੇ ਵੀ ਬੱਚੇ ਦੇ ਨਾਲ ਇਹੋ ਜਿਹੀ ਗੱਲ ਹੁੰਦੀ ਆ ਵਾਹਿਗੁਰੂ ਕਰੇ ਕਿ ਕਿਸੇ ਬੱਚੇ ਦੇ ਨਾਲ ਇਹੋ ਜਿਹੀ ਗੱਲ ਨਾ ਹੋਵੇ, ਪਰ ਅਸੀਂ ਮੈਂ ਮੇਰੀ ਟੀਮ ਆ ਸਾਰੀ ਅਸੀਂ ਸਾਰੇ ਇਸ ਚੀਜ਼ ਲਈ ਬਚਨਬੱਧ ਹਾਂ ਕਿ ਅਸੀਂ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਬਚਾਉਣਾ ਹੈ, ਅਤੇ ਜੇ ਕੋਈ ਵੀ ਇਹੋ ਜਿਹਾ ਕਰਦਾ ਫੜਿਆ ਜਾਂਦਾ ਆ ਅਤੇ ਉਹ 'ਤੇ ਕਾਰਵਾਈ ਕਰਕੇ
ਉਹਨਾਂ ਨੂੰ ਸਜ਼ਾ ਦਿਵਾਉਣੀ ਆ ਤੇ ਸਾਡਾ ਟਾਰਗੇਟ ਇਹੀ ਆ ਕਿ ਬੱਚੇ ਨਾਲ ਬਦਫੈਲੀ ਕਰਨ ਵਾਲੇ ਨੂੰ ਫਾਂਸੀ ਦੀ ਸਜ਼ਾ ਦਵਾਈ ਜਾਵੇ। ਤੇ ਜਦੋਂ ਲੋਕਡਾਊਨ ਹੋਇਆ, ਜਦੋਂ ਮੈਂ ਜੇਲ੍ਹ ਤੋਂ ਵਾਪਸ ਆਈ ਤੇ 13 ਨੂੰ ਮੈਂ ਆਉਂਦੀ ਹਾਂ ਤੇ ਮੈਂ ਪਿੰਡ ਸੀਗੀ ਤੇ ਮੈਂ ਅਖਬਾਰ ਦੇ ਵਿੱਚ 26 ਤਰੀਕ ਨੂੰ ਖਬਰ ਪੜ੍ਹੀ ਕਿ ਮਹੇਸ਼ਵਰੀ ਪਿੰਡ ਦੇ ਵਿੱਚ 11 ਸਾਲ ਦੇ ਸੁਖਪ੍ਰੀਤ ਨੂੰ ਉਹਦੇ ਪਿੰਡ ਦੇ ਹੀ ਬੰਦੇ ਨੇ ਬਦਫੈਲੀ ਕਰਕੇ ਉਹਦਾ ਬਲਾਤਕਾਰ ਕਰਕੇ ਉਹਨੂੰ ਮਾਰ ਕੇ ਸਾੜ ਦਿੱਤਾ। ਤੇ ਬੜੀ ਡਰਾਉਣੀ ਜੀ ਘਟਨਾ ਸੀਗੀ, ਮੈਂ ਫੇਸਬੁੱਕ ਤੇ ਸ਼ੇਅਰ ਕੀਤੀ। ਚਲੋ ਉਹਦੇ ਥਰੂ ਮੈਨੂੰ ਉਹਦੀ ਮਦਰ ਦਾ ਨੰਬਰ ਮਿਲਿਆ, ਮੈਨੂੰ ਉਸੇ ਦਿਨ ਸ਼ਾਮ ਨੂੰ ਉਹਦੀ ਮਦਰ ਦਾ ਨੰਬਰ ਮਿਲ ਗਿਆ ਸੀਗਾ ਤੇ ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਤੇ ਉਹਨਾਂ ਦੇ ਨਾਲ ਉਦੋਂ ਤੋਂ ਹੀ ਮੇਰਾ ਰਾਬਤਾ ਕਾਇਮ ਆ। ਹੁਣ ਵੀ ਉਹਦੀ ਮਦਰ ਨਾਲ ਗੱਲ ਕਰਕੇ ਹਟੀ ਹਾਂ ਤੇ ਉਦੋਂ ਬਾਅਦ ਵਿੱਚ ਹੀ ਮੈਨੂੰ ਲੱਗਿਆ ਕਿ ਮੈਨੂੰ ਲਾਈਵ ਆ ਕੇ ਕੁਛ ਕੁ ਚੀਜ਼ਾਂ ਨੇ ਤੁਹਾਡੇ ਨਾਲ ਜੋ ਸ਼ੇਅਰ ਕਰਨੀਆਂ ਬਣਦੀਆਂ ਨੇ। ਇੱਕ ਤਾਂ ਇਹ ਆ ਕਿ ਜਦੋਂ ਇਹੋ ਜਿਹੀ ਦੇਖੋ ਕਿਤੇ ਵੀ ਕੋਈ ਘਟਨਾ ਹੁੰਦੀ ਆ ਉਹਨੂੰ ਮੀਡੀਆ ਦੀ ਜਦੋਂ ਸਪੋਰਟ ਮਿਲ ਜਾਂਦੀ ਆ ਤਾਂ ਉਹਦੇ ਨਾਲ ਕੀ ਹੁੰਦਾ ਕਿ ਇਹੋ ਜਿਹੀ ਘਟਨਾ ਦੇ ਵਿੱਚ ਉਹ ਕਹਿੰਦੇ ਕਿ ਸਜ਼ਾ ਆ ਜਿਹੜੀ ਯਕੀਨੀ ਹੋ ਜਾਂਦੀ ਆ। ਚਲੋ ਆਪਣੇ ਕੋਲ ਚਾਹੇ ਲੇਟ ਮਿਲਦੀ ਆ, ਆਪਣੇ ਕੋਲ ਕਠੂ ਵਾਲਾ ਕੇਸ ਹੈਗਾ, ਆਪਣੇ ਕੋਲ ਹੋਰ ਬਹੁਤ ਸਾਰੀਆਂ ਐਗਜ਼ਾਮਪਲ ਹੈਗੀਆਂ ਨੇ ਇਸ ਚੀਜ਼ ਦੀਆਂ। ਸੋ ਮੇਰੀ ਸਮੂਹ ਪੰਜਾਬੀਆਂ ਨੂੰ, ਮੇਰੇ ਸਮੂਹ ਮੀਡੀਆ ਵਾਲਿਆਂ ਨੂੰ, ਜਿਹੜੇ ਵੀ ਪੰਜਾਬ ਦੇ ਦਰਦੀ ਨੇ, ਜੋ ਇਨਸਾਨੀਅਤ ਦੇ ਦਰਦੀ ਆ, ਉਹਨਾਂ ਨੂੰ ਅਪੀਲ ਆ ਕਿ ਇੱਕ ਤਾਂ ਇਸ ਕੇਸ ਨੂੰ ਹੋਰ ਜ਼ਿਆਦਾ ਹਾਈਲਾਈਟ ਕੀਤਾ ਜਾਵੇ। ਇਸ ਕੇਸ ਦੇ ਵਿੱਚ ਚਲਾਨ ਪੇਸ਼ ਹੋ ਚੁੱਕਿਆ ਆ, ਪੋਕਸੋ ਦਾ ਸੈਕਸ਼ਨ 7377 IPC 201 IPC, ਇਹ ਜਿਹੜੀਆਂ ਧਾਰਾਵਾਂ ਬਣਦੀਆਂ ਸੀਗੀਆਂ 302, ਇਹ ਲੱਗੀਆਂ ਹੋਈਆਂ ਨੇ, ਚਲਾਨ ਪੇਸ਼ ਹੋ ਚੁੱਕਿਆ ਆ। ਤੇ ਮੈਂ ਤੇ ਮੇਰੀ ਟੀਮ ਅਸੀਂ ਇਸ ਚੀਜ਼ ਲਈ ਵਚਨਬੱਧ ਹਾਂ ਕਿ ਉਹਨਾਂ ਨੂੰ ਅਸੀਂ ਫਾਂਸੀ ਦੀ ਸਜ਼ਾ ਦਵਾ ਕੇ ਛੱਡਾਂਗੇ ਤੇ ਅਸੀਂ ਉਹਨਾਂ ਤੋਂ ਕਿਸੇ ਦੀ ਵੀ ਇੱਥੇ ਹਾਈਕੋਰਟ ਦੇ ਵਿੱਚ ਜ਼ਮਾਨਤ ਹੁੰਦੀ ਆ ਤਾਂ ਉਹ ਨਹੀਂ ਹੋਣ ਦੇਵਾਂਗੇ। ਜੇ ਲੋਅਰ ਕੋਰਟ ਇਸ ਚੀਜ਼ ਲਈ ਵੀ ਵਚਨਬੱਧ ਹਾਂ ਕਿ ਜੇ ਸੈਸ਼ਨ ਕੋਰਟ ਉਹਨੂੰ ਮੌਤ ਦੀ ਸਜ਼ਾ ਨਹੀਂ ਦਿੰਦੀ ਤਾਂ ਅਸੀਂ ਹਾਈਕੋਰਟ, ਸੁਪਰੀਮ ਕੋਰਟ, ਜਿੱਥੇ ਤੱਕ ਵੀ ਆ, ਅਸੀਂ ਲੜਾਈ ਲੜ ਕੇ ਉਹਨੂੰ ਫਾਂਸੀ ਦੀ ਸਜ਼ਾ ਦਵਾਵਾਂਗੇ ਕਿਉਂਕਿ ਇਹੋ ਜਿਹੜੇ ਦਰਿੰਦੇ ਨੇ ਉਹਨਾਂ ਨੂੰ ਜਿਉਂਦੇ ਨਹੀਂ ਰੱਖਿਆ ਜਾ ਸਕਦਾ, ਉਹ ਮੌਤ ਦੇ ਹੱਕਦਾਰ ਨੇ। ਸੋ ਹੁਣ ਜੋ ਮੇਰਾ ਮਕਸਦ ਆ, ਤੁਸੀਂ ਆਪ ਦੇਖੋ ਕਿ 11 ਸਾਲ ਦਾ ਮੁੰਡਾ, ਅੱਜ ਤੱਕ ਆਪਾਂ ਕੁੜੀਆਂ ਦੀਆਂ ਗੱਲਾਂ ਆਪਣੇ ਸਾਹਮਣੇ ਕੇਸ ਆਏ ਆ ਕਿ ਨਿੱਕੀ ਜਿਹੀ ਕੁੜੀ ਦੇ ਨਾਲ ਰੇਪ ਹੋ ਗਿਆ, ਬੱਚਿਆਂ ਦੇ ਨਾਲ ਰੇਪ ਹੋ ਗਿਆ, ਕਿਸੇ ਔਰਤ ਦੇ ਨਾਲ ਰੇਪ ਹੋ ਗਿਆ, ਠੀਕ। ਤੇ ਪਹਿਲੀ ਵਾਰ ਮੈਂ ਇਸ ਤਰ੍ਹਾਂ ਕਿਸੇ ਦਾ ਕੇਸ ਲੈ ਕੇ, ਉਹ ਵਾਲਾ ਕੇਸ ਲੈ ਕੇ ਗਈ ਹਾਂ ਜਿੱਥੇ ਇੱਕ ਬੱਚੇ ਦਾ, ਅੱਗੇ ਵੀ ਮੇਰੇ ਕੋਲ ਇਹੋ ਜਿਹੇ ਘਟਨਾਵਾਂ ਆਉਂਦੀਆਂ ਨੇ ਪਰ ਕਿਸੇ ਦੇ ਵਿੱਚ ਸਜ਼ਾ ਵਾਲੇ ਪਾਸੇ ਨੂੰ ਰੁੱਖ ਨਹੀਂ ਹੋਇਆ, ਪਰ ਇਹ ਤਾਂ ਬਿਲਕੁਲ ਹੀ ਮਤਲਬ ਜਿੱਥੇ ਇਨਸਾਨੀਅਤ ਮਰ ਜਾਂਦੀ ਉਹੋ ਜਿਹੀ ਘਟਨਾ ਆ। ਇੱਕ 11 ਸਾਲ ਦਾ ਮੁੰਡਾ ਸੁਖਪ੍ਰੀਤ ਮਹੇਸ਼ਵਰੀ ਪਿੰਡ ਮੋਗੇ ਕੋਲ ਪੈਂਦਾ ਆ, ਜਿਸ ਨੂੰ ਬਦਫੈਲੀ ਕਰਕੇ ਉਹਦੇ ਹੀ ਪਿੰਡ ਦੇ ਬੰਦੇ ਨੇ ਸਾੜ ਦਿੱਤਾ ਤੇ ਹੁਣ ਉਹਦੀ ਮਦਰ 91 ਬੋਰਨ ਆ, ਮੇਰੇ ਤੋਂ ਵੀ ਛੋਟੀ ਆ, 2 ਬੱਚੇ ਆ, ਹਸਬੈਂਡ ਉਹਦਾ ਹੈ ਨੀਗਾ। ਸੋ ਸਮੂਹ ਪੰਜਾਬੀ ਜਿਹੜੇ ਸੁਣਦੇ ਨੇ, ਮਹੇਸ਼ਵਰੀ ਪਿੰਡ ਮੈਂ ਫੇਰ ਬੋਲਦੀ ਹਾਂ, ਮਦਰ ਦਾ ਨਾਮ ਹੈਗਾ ਪ੍ਰਦੀਪ ਕੌਰ, ਉਹਨੂੰ ਆਪਦੇ ਬੱਚਿਆਂ ਨੂੰ ਪਾਲਣ ਦੇ ਲਈ, ਕਿਉਂਕਿ ਉਹ ਹੁਣ ਵੀ ਡਿਪਰੈਸ਼ਨ ਦੇ ਵਿੱਚ ਆ, ਗੁਹਾ ਕੂੜਾ ਕਰਦੀ ਆ ਉਹ। ਸੋ ਉਹ ਕਿਸੇ ਦਲਿਤ ਵਰਗ ਦੇ ਨਾਲ ਸੰਬੰਧ ਰੱਖਦੀ ਹੋਵੇਗੀ, ਜ਼ਰੂਰ ਰੱਖ, ਕਿਉਂਕਿ ਮੈਂ ਕਿਸੇ ਦੀ ਜਾਤ ਨੂੰ ਪੁੱਛਦੀ ਨਾ, ਮੈਨੂੰ ਪੁੱਛੀ ਆ, ਮੇਰਾ ਮਕਸਦ ਉਹਦੀ ਮਦਦ ਕਰਨਾ ਆ। ਸੋ ਮੈਂ ਕਾਨੂੰਨੀ ਮਦਦ ਮੈਂ ਤੇ ਮੇਰੀ ਟੀਮ ਉਹਨਾਂ ਦੀ ਕਰਾਂਗੇ, ਪਰ ਕੁਛ ਲੋਕ ਹੁੰਦੇ ਆ ਕਿ ਜਿਹੜੇ ਹਮੇਸ਼ਾ ਮੈਨੂੰ ਪੁੱਛਦੇ ਆ ਕਿ ਅਸੀਂ ਕਿਤੇ ਕੋਈ ਡੋਨੇਸ਼ਨ ਕਰ ਸਕਦੇ ਹਾਂ ਜਾਂ ਕਿਤੇ ਕੋਈ ਹੈਲਪ ਕਰ ਸਕਦੇ ਹਾਂ, ਤਾਂ ਜਿਹੜੇ ਵੀ ਹੈਲਪ ਕਰਨਾ ਚਾਹੁੰਦੇ ਆ, ਉਹ ਮੌਕੇ ਦੇ ਨੇੜੇ ਤੇੜੇ ਦੇ ਆ ਜਾਂ ਕਿਤੋਂ ਵੀ ਹੈਲਪ ਕਰਨਾ ਚਾਹੁੰਦੇ ਆ, ਆਪਣੇ ਹੱਥੀਂ ਜਾ ਕੇ ਆਪਣੇ ਆਪ, ਜੇ ਤੁਸੀਂ ਮਹੇਸ਼ਵਰੀ ਪਿੰਡ ਵਿੱਚ ਪ੍ਰਦੀਪ ਕੌਰ ਤੇ ਉਹਦੇ 2 ਬੱਚਿਆਂ ਦੀ ਪੜ੍ਹਾਈ ਲਿਖਾਈ ਤੇ ਹੋਰ ਚੀਜ਼ਾਂ ਦੇ ਵਿੱਚ ਮਦਦ ਕਰ ਸਕਦੇ ਹੋ, ਪਲੀਜ਼ ਉਹਨਾਂ ਨੂੰ ਉੱਥੇ ਕੰਟੈਕਟ ਕਰਿਓ। ਮੈਂ ਕਿਸੇ ਦਾ ਉਹਨਾਂ ਦਾ ਕੰਟੈਕਟ ਨੰਬਰ ਇਹਦੇ ਵਿੱਚ ਨਹੀਂ ਪਾਉਣਾ ਹੈਗਾ, ਮੈਂ ਪਿੰਡ ਦੱਸਤਾ ਆ, ਤੁਸੀਂ ਪਿੰਡ ਚਲੇ ਜਾਇਓ, ਠੀਕ ਹੈ ਜੀ। ਮਹੇਸ਼ਵਰੀ ਦੁਆਰਾ ਫਿਰ ਲਿਖ ਦਿੰਦੇ ਹਾਂ, ਮਹੇਸ਼ਵਰੀ ਮੋਗੇ ਕੋਲ ਪਿੰਡ ਪੈਂਦਾ ਆ, ਪ੍ਰਦੀਪ ਕੌਰ ਮਾਤਾ ਦਾ ਨਾਮ ਆ, ਸੁਖਪ੍ਰੀਤ ਬੱਚੇ ਦਾ ਨਾਮ ਸੀਗਾ, ਉਹਨਾਂ ਨੂੰ ਮਦਦ ਦੀ ਲੋੜ ਆ, ਜੇ ਤੁਸੀਂ ਮਦਦ ਕਰ ਸਕਦੇ ਹੋ ਉਹਨਾਂ ਦੀ ਮਦਦ ਉਹਨਾਂ ਤੱਕ ਜ਼ਰੂਰ ਪਹੁੰਚਦੀ ਕਰਿਓ। ਬਾਕੀ ਮੇਰੀ ਉਹਨਾਂ ਨੇ ਜਿਵੇਂ ਦੱਸਿਆ ਕਿ ਕੁਝ ਦਿਨ ਪਹਿਲਾਂ ਉਹਨਾਂ ਦੇ ਉਹ ਜਿਹੜੇ, ਕਿਉਂਕਿ ਜੇ ਉਹ ਪਿੰਡ ਦਾ ਹੀ ਬੰਦਾ ਸੀਗਾ ਜਿਹਦੇ ਤੇ FIR ਹੋਈ ਸੀ, ਹੁਣ ਉਹ ਬੰਦੇ ਨੇ ਕੀ ਕੀਤਾ, ਉਹਦੇ ਪਰਿਵਾਰ ਵਾਲੇ ਉਹਨੂੰ ਬੋਲਦੇ ਆ, ਕਹਿੰਦੇ ਇੱਕ ਮਾਰਿਆ ਆ ਤਾਂ ਦੂਜੇ ਨੂੰ ਵੀ ਮਾਰਨਾ ਸਾਡੇ ਲਈ ਕੋਈ ਔਖਾ ਨਹੀਂ, ਇਹ ਵਰਡਿੰਗ ਸੀਗੀ ਉਸ ਬੰਦੇ ਦੀ, ਜਿਹੜਾ ਅਕਿਊਜ਼ ਆ ਉਹਦੀ ਫੈਮਿਲੀ ਦੀ। ਤੇ ਉਹਦੀ ਮਦਰ ਨੇ ਮੈਨੂੰ ਦੱਸਿਆ ਕਿ ਮੇਰੀ ਪੁਲਿਸ ਨਾਲ ਵੀ ਗੱਲ ਹੋਈ ਆ ਤੇ ਉਹਨਾਂ ਦਾ ਲੜਾਈ ਝਗੜਾ ਹੁਣ ਹੋਊਗਾ। ਓਬਵੀਅਸ ਜੀ ਗੱਲ, ਇੱਕ ਮਾਂ ਦਾ ਪੁੱਤ ਇਸ ਤਰ੍ਹਾਂ ਮਾਰ ਦਿੱਤਾ ਜਾਵੇ ਤਾਂ ਮਾਂ ਤਾਂ ਫਰਸਟ੍ਰੇਟ ਹੋਊਗੀ ਤੇ ਉਹ ਲੜੂਗੀ ਵੀ, ਉਹ ਸਾਰਾ ਕੁਛ ਹੀ ਕਰੂਗੀ। ਸੋ ਫਰਸਟ੍ਰੇਸ਼ਨ ਦੀਆਂ ਚੀਜ਼ਾਂ ਹੁੰਦੀਆਂ ਨੇ।
ਉਹਦੀ ਉਹ ਤਾਂ ਮੈਨੂੰ ਪਤਾ ਹੀ ਸੀਗੀ ਉਹਦੀ ਮਦਰ ਨੇ ਮੈਨੂੰ ਦੱਸਿਆ ਕਿ ਉਹਨੇ ਪੁਲਿਸ ਨੂੰ ਫੋਨ ਵੀ ਕੀਤਾ ਕਿ ਉਹਨਾਂ ਦੇ ਘਰੇ ਤਿੰਨ ਅਣਪਛਾਤੇ ਬੰਦੇ ਕੰਧ ਟੱਪ ਕੇ ਆ ਗਏ ਤੇ ਉਹਦੀ ਮਦਰ ਦੇ ਨਾਲ ਕੁੱਟਮਾਰ ਕੀਤੀ ਉਹਦਾ ਇੱਕ ਹੀ ਕਮਰਾ ਆ ਵਿਚਾਰੀ ਦਾ ਉੱਥੇ ਭੰਨ ਤੋੜ ਕਰਕੇ ਗਏ ਆ ਉਹ ਕਹਿੰਦੀ ਸਾਡਾ ਨੁਕਸਾਨ ਕਰਕੇ ਗਏ ਆ ਬੱਚੇ ਆ ਨਿੱਕੇ ਆ ਦੂਜੇ ਬੱਚੇ ਆ ਉਹਨਾਂ ਦੇ ਉਹ ਵੀ ਡਰੇ ਆ ਸੋ ਪਲੀਜ਼ ਆ ਦੇਖ ਲਓ ਜੀ ਕਿੱਦਾਂ ਇਨਸਾਨੀਅਤ ਦਾ ਘਾਣ ਹੋ ਰਿਹਾ ਸਾਡੇ ਪੰਜਾਬ ਦੇ ਵਿੱਚ ਮੇਰੀ ਪੰਜਾਬੀਆਂ ਨੂੰ ਅਪੀਲ ਆ ਕਿ ਜਿਹੜੇ ਉੱਥੇ ਮੋਗੇ ਦੇ ਨੇੜੇ ਤੇੜੇ ਜਿਹੜੇ ਵੀ ਉੱਥੇ ਰਹਿੰਦੇ ਆ ਪਲੀਜ਼ ਉਸ ਔਰਤ ਨੂੰ ਮਦਦ ਦੇਣ ਜਦੋਂ ਲੋਕਡਾਊਨ ਖਤਮ ਹੁੰਦਾ ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਉਹਨਾਂ ਨੂੰ ਇੱਥੇ ਬੁਲਾ ਲਾਂਗੀ ਤੇ ਇੱਥੇ ਕਿਤੇ ਨਾ ਕਿਤੇ ਉਹਦੀ ਕਿਉਂਕਿ ਜਿਹੜੀ ਉੱਥੇ ਗੋਹਾ ਕੂੜਾ ਕਰ ਸਕਦੀ ਹੈ ਤਾਂ ਉਹ ਇੱਥੇ ਵੀ ਕੋਈ ਨਾ ਕੋਈ ਕੰਮ ਕਰ ਸਕਦੀ ਹੈ ਨਾਲੇ ਬੱਚੇ ਵਧੀਆ ਪੜ੍ਹ ਜਾਣਗੇ ਸੋ ਮੈਂ ਉਸ ਚੀਜ਼ ਦੀ ਜ਼ਿੰਮੇਵਾਰੀ ਤਾਂ ਲਈ ਹੀ ਆ ਉਹਨੂੰ ਇੱਥੇ ਲੋਕਡਾਊਨ ਤੋਂ ਬਾਅਦ ਪਰ ਇਸ ਟਾਈਮ ਮੇਰੀ ਵੀ ਕੰਡੀਸ਼ਨ ਹੈਗੀ ਹੈ ਕਿ ਮੈਂ ਕਿਸੇ ਦੀ ਉੱਦਾਂ ਜਾ ਕੇ ਫਾਈਨੈਂਸ਼ੀਅਲ ਹੈਲਪ ਨਹੀਂ ਕਰ ਸਕਦੀ ਹੈਗੀ ਰਾਈਟ ਨਾਓ ਕਿਉਂਕਿ ਮੇਰੀ ਆਪਣੇ ਜਿਹੜੇ ਹੈਗੇ ਆ ਮੈਂ ਮੇਰੀਆਂ ਹੋਰ ਡਿਊਟੀਜ਼ ਹੈਗੀਆਂ ਨੇ ਮੈਂ ਉਹ ਕਰ ਰਹੀ ਹਾਂ ਸੋ ਜੇ ਕੋਈ ਵੀ ਜਾ ਕੇ ਇੱਦਾਂ ਕਰ ਸਕਦਾ ਹੈ ਉਹਨਾਂ ਦੀ ਮਦਦ ਤਾਂ ਪਲੀਜ਼ ਜਾ ਕੇ ਮਦਦ ਕਰਿਓ ਦੂਜੀ ਗੱਲ ਆ ਕਿ ਇਸ ਕੇਸ ਨੂੰ ਹਾਈਲਾਈਟ ਕਰਨ ਦੀ ਲੋੜ ਹੈਗੀ ਆ ਇਸ ਕੇਸ ਨੂੰ ਹਾਈਲਾਈਟ ਕਰਨ ਦੀ ਇਸ ਲਈ ਲੋੜ ਹੈਗੀ ਆ ਕਿਉਂਕਿ ਅੱਜ ਤੱਕ ਲੋਕਾਂ ਦੇ ਮਾਈਂਡ ਦੇ ਵਿੱਚ ਇਹ ਆ ਕਿ ਜਿਹੜੇ ਬਲਾਤਕਾਰ ਆ ਉਹ ਕੁੜੀਆਂ ਦੇ ਹੁੰਦੇ ਆ ਨਹੀਂ ਜੀ ਬਲਾਤਕਾਰ ਮੁੰਡਿਆਂ ਦੇ ਵੀ ਹੁੰਦੇ ਆ ਛੋਟੇ ਬੱਚਿਆਂ ਦੇ ਵੀ ਹੁੰਦੇ ਨੇ ਜੇ ਹੈਦਰਾਬਾਦ ਦੇ ਵਿੱਚ ਇੱਕ ਕੁੜੀ ਦਾ ਰੇਪ ਕਰਕੇ ਉਹਨੂੰ ਸਾੜ ਦਿੱਤਾ ਗਿਆ ਸੀਗਾ ਤਾਂ ਉਦੋਂ ਪੂਰੇ ਭਾਰਤ ਨੇ ਮੰਗ ਕੀਤੀ ਸੀਗੀ ਕਿ ਉਸ ਜਿਹੜੀ ਡਾਕਟਰ ਆ ਉਹਦੇ ਮੁਜਰਮਾਂ ਨੂੰ ਮਾਰ ਦਿੱਤਾ ਜਾਵੇ ਤੇ ਉਹਨਾਂ ਦਾ ਜਦੋਂ ਇਨਕਾਊਂਟਰ ਹੋਇਆ ਸੀ ਅਸੀਂ ਸਾਰੇ ਖੁਸ਼ ਹੋਏ ਸੀਗੇ ਤੇ ਹੁਣ ਇੱਕ 11 ਸਾਲ ਦਾ ਮਾਸੂਮ ਬੱਚਾ ਆ ਜਿਹਦਾ ਰੇਪ ਕਰਕੇ ਮਾਸੂਮ ਬੱਚੇ ਦਾ ਰੇਪ ਕਰਕੇ ਉਹਨੂੰ ਸਾੜ ਦਿੱਤਾ ਗਿਆ ਤਾਂ ਤੁਸੀਂ ਆਪ ਸੋਚ ਲਓ ਕਿ ਉਹ ਬੱਚਾ ਵੀ ਇਨਸਾਫ ਚਾਹੁੰਦਾ ਹੈ ਤੇ ਇਹੋ ਜਿਹੇ ਬੰਦਿਆਂ ਨੂੰ ਫਾਂਸੀ ਦੀ ਸਜ਼ਾ ਦਿਵਾਉਣਾ ਸਾਡਾ ਫਰਜ਼ ਆ ਸੋ ਪਲੀਜ਼ ਮੇਰੀ ਸਮੂਹ ਪੰਜਾਬੀਆਂ ਨੂੰ ਅਪੀਲ ਆ ਕਿ ਉਸ ਦਰਦ ਨੂੰ ਸਮਝੋ ਮੈਂ ਵੀ ਜੇ ਜਵਾਤੀ ਹੋ ਜਾਂਦੀ ਹਾਂ ਮੇਰਾ ਉਹ ਜਦੋਂ ਦਾ ਉਹਦੀ ਮਦਰ ਦੀ ਗੱਲ ਸੁਣੀ ਆ ਮੇਰਾ ਮੂਡ ਆਪਣਾ ਖਰਾਬ ਆ ਸੋ ਪਲੀਜ਼ ਪੰਜਾਬੀਓ ਇਸ ਕੇਸ ਜਿੰਨਾ ਵੀ ਇਸ ਕੇਸ ਨੂੰ ਤੁਸੀਂ ਸੋਰੀ ਵਿੱਚ ਕਾਲ ਆ ਗਈ ਸੀ ਜੀ ਜਿੰਨਾ ਵੀ ਇਸ ਕੇਸ ਨੂੰ ਤੁਸੀਂ ਹਾਈਲਾਈਟ ਕਰ ਸਕਦੇ ਹੋ ਪਲੀਜ਼ ਹਾਈਲਾਈਟ ਕਰੋ ਮੇਰੀ ਸਾਰੇ ਮੀਡੀਆ ਵਾਲਿਆਂ ਨੂੰ ਵੀ ਇਹ ਰਿਕੁਐਸਟ ਆ ਕਿਉਂਕਿ ਇਹ ਕੇਸ 24 ਮਾਰਚ ਨੂੰ FIR ਦਰਜ ਹੋਈ ਹੈ ਔਰ ਇਹ ਜਿਹੜਾ ਕੇਸ ਆ ਇਹ ਲੋਕਡਾਊਨ ਦੇ ਟਾਈਮ ਆ ਕਰੋਨਾ ਦੇ ਜਿਹੜੇ ਕਰਫਿਊ ਉਸ ਦੌਰਾਨ ਹੋਇਆ ਆ ਇਸ ਕਰਕੇ ਕਿਸੇ ਦਾ ਵੀ ਉਸ ਪਾਸੇ ਧਿਆਨ ਨਹੀਂ ਗਿਆ ਕਰੋਨਾ ਦੀਆਂ ਖਬਰਾਂ ਦੇ ਵਿੱਚ ਇਹ ਗੱਲ ਦੱਬ ਕੇ ਰਹਿ ਗਈ ਆ ਪਰ ਆਏ ਦਿਨ ਸਾਡੇ ਕੋਲ ਡੋਮੈਸਟਿਕ ਵਾਇਲੈਂਸ ਚਾਈਲਡ ਅਬਿਊਸ ਦੇ ਜਾਂ ਹੋਰ ਰੇਪ ਕੇਸਿਸ ਆਏ ਦਿਨ ਆ ਰਹੇ ਆ ਕਿਉਂਕਿ ਜਦੋਂ ਦੇ ਕਰਫਿਊ ਲੱਗਿਆ ਆ ਪੂਰੇ ਲੋਕਡਾਊਨ ਹੋਇਆ ਉਦੋਂ ਦੇ ਡੋਮੈਸਟਿਕ ਵਾਇਲੈਂਸ ਵੀ ਬਹੁਤ ਜ਼ਿਆਦਾ ਵੱਧ ਗਈ ਆ ਉਦੋਂ ਦੇ ਰੇਪ ਕੇਸਿਸ ਵੀ ਇੰਨੇ ਜ਼ਿਆਦਾ ਵੱਧ ਗਏ ਆ ਰੋਜ਼ ਕੋਈ ਨਾ ਕੋਈ ਕੇਸ ਆਉਂਦਾ ਕਿਤੇ ਨਾ ਕਿਤੇ ਹੁੰਦਾ ਤੇ ਆਪਾਂ ਕਹਿੰਦੇ ਹਾਂ ਕਿ ਸਾਡੇ ਪੰਜਾਬੀ ਆਪਾਂ ਪੰਜਾਬੀਆਂ ਦੀ ਉਹ ਗੱਲ ਕਰਦੇ ਹਾਂ ਕਿ ਗੁਰੂਆਂ ਪੀਰਾਂ ਦੀ ਧਰਤੀ ਤੇ ਸਾਡੇ ਪੰਜਾਬ ਦੇ ਵਿੱਚ ਆਹ ਚੀਜ਼ਾਂ ਹੋ ਰਹੀਆਂ ਨੇ ਦੂਜੀ ਗੱਲ ਹੁਣ ਮੇਰੀ ਚਾਹੇ ਇਹਨੂੰ ਵੰਗਾਰ ਸਮਝ ਲਿਓ ਚਾਹੇ ਜੋ ਮਰਜ਼ੀ ਆ ਜਦੋਂ ਮੇਰੀ ਕੋਈ ਗੱਲ ਹੋਈ ਸੀਗੀ ਤੇ ਮੈਨੂੰ ਦਲਿਤ ਭਾਈਚਾਰੇ ਨੇ SC ST ਭਾਈਚਾਰੇ ਨੇ ਮੈਨੂੰ ਜੇਲ੍ਹ ਪਹੁੰਚਾਤਾ ਸੀਗਾ 55 ਦਿਨ ਜੇਲ੍ਹ ਚ ਲਾਇਆ ਮੇਰੇ ਤੇ ਡਬਲ FIR ਕਰਾਤੀ ਸੀਗੀ ਹੁਣ ਉਹ ਮਾਸੂਮ ਬੱਚਾ ਜੋ ਦਲਿਤ ਪਰਿਵਾਰ ਨਾਲ ਹੀ ਸੰਬੰਧ ਰੱਖਦਾ ਉਹਦੇ ਲਈ ਇਹ SC ST ਕਮਿਊਨਿਟੀ ਦੇ ਜੋ ਲੋਕ ਜਿਹੜੇ ਮੇਰੇ ਵਿਰੁੱਧ ਖੜੇ ਸੀ ਉਹ ਕਿਉਂ ਨਹੀਂ ਬੋਲਦੇ ਹੈਗੇ ਉਹ ਕਿਉਂ ਨਹੀਂ ਬੋਲਦੇ ਹੈਗੇ ਉਸ ਮਾਂ ਦੀ ਮਦਦ ਕਰਨ ਲਈ ਜਿਹਨੂੰ ਇਸ ਟਾਈਮ ਜ਼ਰੂਰਤ ਆ ਜਾਂ ਅਸੀਂ ਸਿਰਫ ਧਰਮ ਦੇ ਜਾਤੀ ਦੀਆਂ ਗੱਲਾਂ ਕਰਦੇ ਉੱਠ ਕੇ ਖੜੇ ਹੋ ਜਾਂਦੇ ਹਾਂ ਕਿ ਸਾਡੀ ਸਮਾਜਿਕ ਰਿਸਪੋਂਸੀਬਿਲਿਟੀ ਕੋਈ ਨਹੀਂ ਹੈਗੀ ਸਾਡੇ ਸਮਾਜ ਦੇ ਵਿੱਚ ਕੀ ਹੋ ਰਿਹਾ ਆ ਕਿ ਉਹ ਲੋਕ ਉਹ ਨਹੀਂ ਦੇਖਦੇ ਸੋ ਮੇਰੀ ਵੀਡੀਓ ਮੈਨੂੰ ਪਤਾ ਉਹਨਾਂ ਲੋਕਾਂ ਤੱਕ ਵੀ ਪਹੁੰਚੇਗੀ ਸੋ ਮੈਨੂੰ ਜੇਲ੍ਹ ਦੇ ਵਿੱਚ ਪਹੁੰਚਾਉਣਾ ਇੰਨਾ ਜ਼ਰੂਰੀ ਨਹੀਂ ਸੀਗਾ ਜਿੰਨਾ ਉਹਨਾਂ ਲੋਕਾਂ ਨੂੰ ਸਜ਼ਾ ਦਿਵਾਉਣੀ ਆ ਜਿਹੜੇ ਛੋਟੇ ਛੋਟੇ ਬੱਚਿਆਂ ਦੇ ਨਾਲ ਗਲਤ ਕਰਦੇ ਨੇ ਸੋ ਮੇਰੀ ਉਹ ਜਿੰਨੀਆਂ ਵੀ ਹੈਗੀਆਂ ਨੇ ਜਿੰਨੇ ਵੀ ਦਲਿਤ ਭਾਈਚਾਰੇ ਦੇ ਨਾਲ ਰਿਲੇਟਡ ਐਸੋਸੀਏਸ਼ਨ ਆ ਉਹਨਾਂ ਨੂੰ ਸਪੈਸੀਫਿਕਲੀ ਹੱਥ ਜੋੜ ਕੇ ਬੇਨਤੀ ਆ ਕਿ ਇਸ ਕੇਸ ਦੇ ਵਿੱਚ ਇਸ ਬੱਚੇ ਨੂੰ ਮਦਦ ਦੀ ਲੋੜ ਆ ਇਸ ਪਰ ਬੱਚਾ ਤਾਂ ਨੋ ਮੋਰ ਆ ਉਹਦੀ ਮਾਂ ਨੂੰ ਮਦਦ ਦੀ ਲੋੜ ਆ ਪਲੀਜ਼ ਅੱਗੇ ਆ ਕੇ ਉਹਨਾਂ ਦੀ ਮਦਦ ਕਰੋ ਤਾਂ ਸਮੂਹ ਪੰਜਾਬੀ ਕੋਈ ਵੀ ਮੈਨੂੰ ਸੁਣ ਰਿਹਾ ਮੈਂ ਫਿਰ ਉਹੀ ਗੱਲ ਕਹੂੰਗੀ ਜੀ ਉਹਨਾਂ ਨੂੰ ਮਦਦ ਦੀ ਲੋੜ ਆ ਦੂਜਾ ਔਰ ਮੀਡੀਆ ਸਾਰੇ ਜਾਣੇ ਸੋਸ਼ਲ ਮੀਡੀਆ ਵਾਲੇ ਸਾਰੇ ਜਾਣੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਦੂਜੀ ਗੱਲ ਬੇਨਤੀ ਆ ਕਿ ਇਸ ਕੇਸ ਨੂੰ ਹਾਈਲਾਈਟ ਕਰੋ ਬਹੁਤ ਜ਼ਿਆਦਾ ਜ਼ਰੂਰਤ ਆ ਤਾਂ ਕਿ ਇਹੋ ਜਿਹੀ ਦਰਿੰਦਗੀ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਦੁਨੀਆਂ ਦੇ ਵਿੱਚ ਕਿਤੇ ਵੀ ਨਾ ਹੋਵੇ ਸਤਿ ਸ਼੍ਰੀ ਅਕਾਲ ਜੀ ਪਿੰਡ ਮਹੇਸ਼ਰੀ ਹੈ ਮਹੇਸ਼ਰੀ ਕਹਿ ਰਹੀ ਹਾਂ
हाँ महेश्वरी, पिंड महेश्वरी, बच्चे का नाम सुखप्रीत सिगा, मदर का नाम प्रदीप कौर, अदे फादर नहीं है गे, पिंड महेश्वरी। अच्छा मैं महेश्वरी बोलता ना, पिंड महेश्वरी दोबारा बोल रही है, मैं लिख भी दूंगी, ठीक है जी, ओके जी, सत श्री अकाल। सिख धर्म की हर गतिविधि अते गुरबाणी वास्ते हुने सब्सक्राइब करो गुरबाणी अखंड बाणी, अते नोटिफिकेशंस वास्ते बेल नूं रिंग करो।